ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਕਟ ਹੇਅਰ ਸਟੱਡੀ ਬਿਕਮਸ ਈਜ਼ੀਅਰ। ਤਾਂ ਆਪਾਂ ਪਹੁੰਚ ਚੁੱਕੇ ਜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਆਫੀਸ਼ੀਅਲ ਵੈਬਸਾਈਟ 'ਤੇ, ਜਿੱਥੇ ਬਾਰ-ਬਾਰ ਮੇਰੇ ਤੋਂ ਇੱਕ ਕਮੈਂਟ ਪੁੱਛੇ ਜਾ ਰਹੇ ਸੀ ਕਿ ਮੈਮ EVS ਦਾ ਪੇਪਰ ਜਿਹੜਾ 5 ਫਰਵਰੀ ਨੂੰ ਹੋਣਾ ਸੀ ਉਹ ਨਹੀਂ ਹੋਇਆ, ਅਤੇ ਉਸ ਦੇ ਬਾਰੇ ਜਿਹੜੀ ਹੈ ਡਿਟੇਲ ਦੇ ਵਿੱਚ ਇੱਕ ਵੀਡੀਓ ਬਣਾਓ ਅਤੇ ਦੱਸੋ ਵੀ ਉਸ ਦਿਨ ਜਿਹੜਾ 5 ਫਰਵਰੀ ਦਾ ਪੇਪਰ ਹੈ ਉਹ ਕਿਉਂ ਨਹੀਂ ਹੋਇਆ, ਕੀ ਰੀਜ਼ਨ ਹੈ ਅਤੇ ਕੀ ਕੁਛ ਹੋਇਆ। ਤਾਂ ਉਹਦੇ ਵਿੱਚ ਬਾਰੇ ਆਪਾਂ ਡਿਟੇਲ ਵੀਡੀਓ ਆਪਾਂ ਉਹਦੇ ਬਾਰੇ ਗੱਲ ਕਰਾਂਗੇ, EVS ਦੇ ਪੇਪਰ ਬਾਰੇ ਜੋ 5 ਫਰਵਰੀ ਨੂੰ ਹੋਣਾ ਸੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਹਾਨੂੰ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਵੀਡੀਓਜ਼ ਦੀ ਅਪਡੇਟ ਟਾਈਮ ਸਿਰ ਮਿਲ ਜਾਏਗੀ। ਤਾਂ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਗੱਲ ਕਰਦੇ ਹਾਂ ਜੀ EVS ਦੇ ਪੇਪਰ ਦੀ। ਤਾਂ ਤੁਸੀਂ ਦੇਖ ਸਕਦੇ ਹੋ ਡਾਊਨਲੋਡ ਕੁਐਸਚਨ ਪੇਪਰ ਵਾਲੇ ਕਾਲਮ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ ਇੱਥੇ ਕੁਐਸਚਨ ਪੇਪਰ ਡਾਊਨਲੋਡ ਦੇ ਕਰਦੇ ਹਾਂ, ਤਾਂ ਨੀਚੇ ਜੋ ਹੈ ਇੱਕ ਇੱਥੇ ਨੋਟੀਫਿਕੇਸ਼ਨ ਜਿਹੜੀ ਉਹਨਾਂ ਨੇ ਜਾਰੀ ਕੀਤੀ ਹੈ। ਕੀ ਨੋਟੀਫਿਕੇਸ਼ਨ ਜਾਰੀ ਕੀਤੀ ਉਹਨਾਂ ਨੇ? ਡਿਊ ਟੂ ਸਮ ਟੈਕਨੀਕਲ ਗਲਿਚ ਦ ਪੇਪਰਸ ਫॉर ਇਨਵਾयरमेंट एंड रोड सेफ्टी एजुकेशन एंड वायलेंस अगेंस्ट वुमेन एंड चिल्ड्रन सब्जेक्ट कोड 0104 and 0393 ਮੋਰਨਿੰਗ ਐਂਡ ਇਵਨਿੰਗ ਸਲੋਟਸ ਰਿਸਪੈਕਟਿਵਲੀ ਬੋਥ ਪੇਪਰ ਸਟੈਂਡ ਪੋਸਟਪੋਨ। ਤਾਂ ਉਹ ਪੇਪਰ ਜਿਹੜੇ ਪੋਸਟਪੋਨ ਕਰ ਦਿੱਤੇ ਗਏ ਆ। ਕਿਉਂ ਕਰ ਦਿੱਤੇ ਗਏ ਆ ਜੀ? ਉਸ ਦਿਨ ਜਿਸ ਦਿਨ ਪੇਪਰ ਹੋਣਾ ਸੀ 5 ਫਰਵਰੀ ਨੂੰ, ਕੁਝ ਟੈਕਨੀਕਲ ਗਲਿਚ ਆਉਣ ਕਰਕੇ, ਕੁਝ ਪ੍ਰੋਬਲਮ ਆਉਣ ਕਰਕੇ ਟੈਕਨੀਕਲ, ਤਾਂ ਉਹ ਪੇਪਰ ਜਿਹੜਾ ਬੱਚਿਆਂ ਦਾ ਨਹੀਂ ਹੋ ਪਾਇਆ। ਲਿੰਕ ਜਿਹੜਾ ਪਹਿਲਾਂ ਦਿੱਤਾ ਗਿਆ ਸੀ, ਲੇਕਿਨ ਫਿਰ ਬਾਅਦ ਦੇ ਵਿੱਚ ਲਿੰਕ ਜਿਹੜਾ ਚੱਕ ਦਿੱਤਾ ਗਿਆ, ਅਤੇ ਉਸ ਤੋਂ ਬਾਅਦ ਜਿਹੜੀ ਇਹ ਵਾਲੀ ਜੋ ਇਨਫੋਰਮੇਸ਼ਨ ਆ ਉਹਨਾਂ ਨੇ ਨੋਟਿਸ ਜਿਹੜਾ ਦਿੱਤਾ ਹੈਗਾ, ਅਤੇ ਨਾਲ ਹੀ ਲਿਖਿਆ ਉਹਨਾਂ ਦਾ ਨਿਊ ਡੇਟਸ ਫॉर ਥੀਸ ਐਗਜ਼ਾਮੀਨੇਸ਼ਨਸ ਵਿਲ ਬੀ ਨੋਟੀਫਾਈਡ ਔਨ ਵੈਬਸਾਈਟ ਸ਼ੋਰਟਲੀ। ਤਾਂ ਅੱਗੇ EVS ਦਾ ਪੇਪਰ ਕਦੋਂ ਹੋਏਗਾ ਔਰ ਕਿਸ ਮੋਡ ਨਾਲ ਹੋਏਗਾ, ਤਾਂ ਉਹ ਸਾਰਾ ਜਿਹੜਾ ਹੈ ਡਿਟੇਲ ਦੇ ਵਿੱਚ ਅੱਗੇ ਜਦੋਂ ਇਨਫੋਰਮੇਸ਼ਨ ਇਸ ਆਫੀਸ਼ੀਅਲ ਵੈਬਸਾਈਟ 'ਤੇ ਆਏਗੀ ਆਪਾਂ ਤੁਹਾਨੂੰ ਇਸੀ ਚੈਨਲ ਦੇ ਥਰੂ ਦੱਸ ਦੇਵਾਂਗੇ। ਹਾਲੇ ਆਫੀਸ਼ੀਅਲ ਵੈਬਸਾਈਟ 'ਤੇ ਇਨਫੋਰਮੇਸ਼ਨ ਨਹੀਂ ਪਾਈ ਉਹਨਾਂ ਨੇ। ਉਹ ਕਹਿ ਰਹੇ ਕਿ ਜਲਦੀ ਹੀ ਨੋਟੀਫਾਈ ਕੀਤਾ ਜਾਏਗਾ ਕਿ ਇਹ ਪੇਪਰ ਦੁਬਾਰਾ ਜਿਹੜਾ ਉਹ ਕਦੋਂ ਲਿਆ ਜਾਏਗਾ। EVS ਦਾ ਪੇਪਰ 5 ਫਰਵਰੀ ਦਾ ਸੀ, ਆਨਲਾਈਨ ਮੋਡ ਨਾਲ ਹੋਣਾ ਸੀ, ਲੇਕਿਨ ਨਹੀਂ ਹੋ ਪਾਇਆ। ਪਹਿਲਾ ਲਿੰਕ ਜਾਰੀ ਕੀਤਾ ਗਿਆ ਸੀ ਪਰ ਬਾਅਦ ਦੇ ਵਿੱਚ ਚੱਕ ਦਿੱਤਾ ਗਿਆ, ਕੁਝ ਟੈਕਨੀਕਲ ਪ੍ਰੋਬਲਮ ਆਉਣ ਕਰਕੇ। ਸਾਰਾ ਕੁਝ ਜਿਹੜੀ ਹੈਗੀ ਦੇਖੋ ਉਹਨਾਂ ਨੇ ਲਿਖਿਆ ਡਿਊ ਟੂ ਸਮ ਟੈਕਨੀਕਲ ਗਲਿਚ ਇਹ ਪੇਪਰ ਜਿਹੜਾ ਹੈ ਨਹੀਂ ਹੋ ਪਾਇਆ। ਕੋਡ ਉਹਨਾਂ ਨੇ ਦਿੱਤਾ ਕਿਹੜੇ ਕੋਡ ਵਾਲੇ ਪੇਪਰ ਜਿਹੜੇ ਨਹੀਂ ਹੋ ਪਾਏ, ਨਾ ਹੀ ਮੋਰਨਿੰਗ ਸਲੋਟ ਦਾ ਹੋਇਆ ਅਤੇ ਨਾ ਹੀ ਈਵਨਿੰਗ ਸਲੋਟ ਦਾ। ਅਤੇ ਇਹਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਜਲਦੀ ਜਾਰੀ ਕਰ ਦਿੱਤੀ ਜਾਏਗੀ। ਅਤੇ ਨਾਲ ਹੀ ਬੱਚੇ ਪੁੱਛ ਰਹੇ ਸੀਗੇ ਕਿ ਜਿਹੜਾ ਪੇਪਰ ਜਿਹੜਾ ਹੁਣ ਦੁਬਾਰਾ ਹੋਏਗਾ ਉਹ ਆਨਲਾਈਨ ਮੋਡ ਨਾਲ ਹੋਏਗਾ ਕਿ ਆਫਲਾਈਨ ਮੋਡ ਨਾਲ ਹੋਏਗਾ। ਦੇਖੋ ਜਿੱਥੇ ਤੱਕ ਉਮੀਦ ਹੈਗੀ, ਕਿਉਂਕਿ ਇਹ ਸਾਰੇ ਜਿਹੜੇ ਪੇਪਰ ਹੈ ਆਨਲਾਈਨ ਮੋਡ ਨਾਲ ਹੀ ਹੋ ਰਹੇ ਆ, ਅਤੇ ਇੱਥੇ ਇੱਕ ਪੇਪਰ ਜਿਹੜਾ ਉਹ ਕਿਸੇ ਨਾ ਕਿਸੇ ਰੀਜ਼ਨ ਕਰਕੇ ਪੋਸਟਪੋਨ ਹੋਇਆ, ਤਾਂ ਬਣਦਾ ਤਾਂ ਇਹ ਹੈ ਕਿ ਆਨਲਾਈਨ ਹੀ ਹੋਏਗਾ। ਬਟ ਹਲੇ ਇਸ ਦੇ ਰਿਗਾਰਡਿੰਗ ਕੋਈ ਆਫੀਸ਼ੀਅਲ ਉਹਨਾਂ ਨੇ ਨੋਟੀਫਿਕੇਸ਼ਨ ਨਹੀਂ ਦਿੱਤੀ ਕਿ ਜਿਹੜਾ ਦੁਬਾਰਾ ਪੇਪਰ ਹੋਏਗਾ ਉਹ ਆਨਲਾਈਨ ਹੀ ਹੋਏਗਾ ਜਾਂ ਆਫਲਾਈਨ ਨਹੀਂ ਹੋਏਗਾ। ਇੱਦਾਂ ਕੁਛ ਉਹਨਾਂ ਨੇ ਹਲੇ ਕਿਹਾ ਨਹੀਂ ਹੈ। ਜਿਵੇਂ ਆਫੀਸ਼ੀਅਲ ਇਨਫੋਰਮੇਸ਼ਨ ਆਉਂਦੀ ਆ ਆਪਾਂ ਉਸ ਅਕੋਰਡਿੰਗ ਹੀ ਗੱਲ ਕਰ ਸਕਦੇ ਹਾਂ। ਜਿੱਥੇ ਤੱਕ ਬਣਦਾ ਉੱਥੇ ਤੱਕ ਆਨਲਾਈਨ ਲੈਣਾ ਹੀ ਬਣਦਾ ਹੈ, ਜਿੱਥੇ ਤੱਕ ਮੈਨੂੰ ਲੱਗਦਾ। ਪਰ ਹਰੇ ਆਫੀਸ਼ੀਅਲ ਨੋਟੀਫਿਕੇਸ਼ਨ ਨਹੀਂ ਆਈ, ਜਿਵੇਂ ਆਉਂਦੀ ਆਪਾਂ ਤੁਹਾਨੂੰ ਇਸ ਚੈਨਲ ਦੇ ਥਰੂ ਅਪਡੇਟ ਕਰ ਦਾਂਗੇ। ਅਤੇ ਇਹ ਸੀਗੀ ਜੀ ਇਨਫੋਰਮੇਸ਼ਨ EVS ਦੇ ਐਗਜ਼ਾਮ ਦੇ ਰਿਲੇਟਡ, ਜਿਹੜਾ ਪੇਪਰ ਹੋਣਾ ਸੀ 5 ਫਰਵਰੀ ਨੂੰ ਬਟ ਨਹੀਂ ਹੋ ਪਾਇਆ। ਤਾਂ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਨੋਟਿਸ ਜਾਰੀ ਕਰਕੇ ਕਿ ਉਹ ਕਿਸੇ ਟੈਕਨੀਕਲ ਰੀਜ਼ਨ ਕਰਕੇ ਨਹੀਂ ਹੋ ਪਾਇਆ, ਅਤੇ ਉਹਦਾ ਸ਼ਡਿਊਲ ਜਿਹੜਾ ਨਵਾਂ ਵਾਲਾ ਹੈ ਉਹ ਜਲਦੀ ਜਾਰੀ ਕੀਤਾ ਜਾਏਗਾ। ਅਤੇ EVS ਵਾਲੇ ਜਿਨ੍ਹਾਂ ਨੇ ਪੇਪਰ ਦੇਣਾ ਸੀ ਉਹ ਪਰੇਸ਼ਾਨ ਨਾ ਹੋਣ, ਜਲਦੀ ਉਹਨਾਂ ਦੀ ਜਿਹੜੀ ਨਵੀਂ ਡੇਟਸ਼ੀਟ ਆਏਗੀ ਅਤੇ ਉਸ ਅਕੋਰਡਿੰਗ ਫਿਰ ਉਹਨਾਂ ਦਾ ਪੇਪਰ ਜਿਹੜਾ ਉਹ ਲਿਆ ਜਾਏਗਾ। ਅਤੇ ਇਹ ਸੀਗੀ ਜੀ ਇਨਫੋਰਮੇਸ਼ਨ EVS ਦੇ ਐਗਜ਼ਾਮ ਦੇ ਰਿਗਾਰਡਿੰਗ। ਆਈ ਹੋਪ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਸ ਪੇਪਰ ਦੇ ਰਿਗਾਰਡਿੰਗ ਜਿਹੜੇ ਡਾਊਟਸ ਹੈ ਔਰ ਟੈਨਸ਼ਨ ਹੈ ਬੱਚਿਆਂ ਦੇ ਮਨ 'ਚ ਬਣੀ ਹੋਈ ਹੈ, ਸਾਰੇ ਹੀ ਬੱਚਿਆਂ ਦੇ ਮਨ 'ਚ ਬਣੀ ਹੋਈ ਹੈ। ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਭ ਤੱਕ ਇਨਫੋਰਮੇਸ਼ਨ ਪਹੁੰਚ ਸਕੇ। ਅਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਮਿਲ ਜਾਏਗੀ। ਫੇਸਬੁੱਕ 'ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ। ਥੈਂਕ ਯੂ।